ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਤਪਸਥਾਨ ਸ਼੍ਰੀ ਖੁਰਾਲਗੜ ਸਾਹਿਬ ਵਿਖੇ ਉੱਘੇ ਸਮਾਜ ਸੇਵਕ ਡਾਕਟਰ ਐਸਬੀ ਓਬਰਾਏ ਜੀ ਵੱਲੋਂ ਸੰਨੀ ਓਬਰਾਏ ਕਲੀਨਿਕ ਦੇ ਡਾਇਗਨੋਸਟਿਕ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ। ਇਸ ਲੈਬ ਦੇ ਵਿੱਚ ਮਰੀਜ਼ਾਂ ਦੇ ਖੂਨ ਦੀ ਜਾਂਚ ਨਾ ਮਾਤਰ ਫੀਸ ਤੇ ਕੀਤੀ ਜਾਵੇਗੀ ਤੇ ਇਸ ਮੌਕੇ ਤੇ ਡਾਕਟਰ ਓਬਰਾਏ ਸਿੰਘ ਵੱਲੋਂ ਕਿਹਾ ਗਿਆ ਕਿ ਮੈਂ ਮਨੁੱਖਤਾ ਦੀ ਸੇਵਾ ਲਈ ਦਿਨ ਰਾਤ ਤਿਆਰ ਹਾਂ। ਆਉਣ ਵਾਲੇ ਸਮੇਂ ਵਿੱਚ ਵੱਡੇ ਬਜਟ ਦੇ ਉਪਕਰਨ ਗੁਰੂ ਘਰ ਨੂੰ ਦਿੱਤੇ ਜਾਣਗੇ ਤਾਂ ਜੋ ਬੀਤ ਦੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਲੈਬ ਟੈਕਨੀਸ਼ੀਅਨ ਸਵੀਤਾ ਰਾਣਾ ਨੇ ਦੱਸਿਆ ਕਿ ਉਦਘਾਟਨ ਦੇ ਮੌਕੇ ਉੱਤੇ 66 ਮਰੀਜ਼ਾਂ ਦੇ ਖੂਨ ਦੀ ਜਾਂਚ ਕੀਤੀ ਗਈ। ਇਸ ਮੌਕੇ ਤੇ ਡਾਕਟਰ ਦਿਲਜੀਤ ਸਿੰਘ ਗਿੱਲ ਪਟਿਆਲਾ ਸਲਾਹਕਾਰ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਗੁਰੂ ਘਰ ਦੇ ਪ੍ਰਧਾਨ ਭਾਈ ਕੇਵਲ ਸਿੰਘ ਜੀ ਵੱਲੋਂ ਓਬਰਾਏ ਸਾਹਿਬ ਦਾ ਧੰਨਵਾਦ ਕੀਤਾ ਗਿਆ। ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਤੇ ਸਨਮਾਨ ਚਿੰਨ੍ਹ ਨਾਲ ਸਨਮਾਨ ਕੀਤਾ ਗਿਆ। ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ। ਉਹਨਾਂ ਦੇ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਸਕੀਮ ਸਾਡੀ ਚੱਲ ਰਹੀ ਸੀ ਲੈਬੋਰਟਰੀ ਖੋਲ੍ਹਣ ਦੀ, ਜਿੱਥੇ ਕਿ ਪਹਿਲਾਂ 50 ਲੈਬੋਰਟਰੀ ਖੋਲ੍ਹਣੀ ਸੀ, ਬਾਅਦ 'ਚ ਟੀਚਾ ਵਧਾ ਕੇ 100 ਲੈਬੋਰਟਰੀਆਂ ਕਰ ਦਿੱਤਾ ਗਿਆ। 3-4 ਮਹੀਨੇ ਪਹਿਲਾਂ ਅਸੀਂ ਇੱਥੇ ਵੀ ਆਏ ਸੀ, ਇੱਥੇ ਵੀ ਮਹਿਸੂਸ ਕੀਤਾ ਗਿਆ ਕਿ ਲੈਬੋਰਟਰੀ ਖੋਲ੍ਹੀ ਜਾਏਗੀ। ਸੋ ਅੱਜ ਭਗਤ ਰਵਿਦਾਸ ਜੀ ਦਾ ਜਿਹਨਾਂ ਦਾ ਤਪ ਸਥਾਨ ਹੈ ਇਹ ਲਾਲਗੜ੍ਹ, ਸੋ ਇੱਥੇ ਆਈ ਲੈਬੋਰਟਰੀ ਜਿਹੜੀ ਖੋਲ੍ਹ ਦਿੱਤੀ ਗਈ ਹੈ। ਜਦੋਂ ਮੈਂ ਪਿੱਛੇ ਰਿਹਾ ਸੀ ਤਾਂ ਮੈਂ ਇਹ ਵੀ ਕਿਹਾ ਸੀ ਕਿ ਇੱਥੇ ਐਂਬੂਲੈਂਸ ਦੀ ਵੀ ਲੋੜ ਹੈ, ਅਤੇ ਅਸੀਂ ਬਹੁਤ ਜਲਦੀ ਜਿਹੜੀ ਐਂਬੂਲੈਂਸ ਤਿਆਰ ਹੋ ਚੁੱਕੀ ਹੈ, ਇੱਕ ਐਂਬੂਲੈਂਸ ਵੀ ਨਾਲ ਦੇ ਰਹੇ ਹਾਂ ਤਾਂ ਜੋ ਜਿਹੜੀ ਪਬਲਿਕ ਦੀ ਸੇਵਾ ਕਰ ਸਕਣ, ਕਿਉਂਕਿ ਕਾਫੀ ਪਿੰਡ ਪੈਂਦੇ ਨੇ। ਅੱਜ ਜਿਹੜੀ ਪਬਲਿਕ ਦੀ ਸਮਰਪਿਤ ਹੋ ਗਈ ਹੈ ਤਕਰੀਬਨ, ਅੱਜ ਦੇ ਵਿੱਚ ਤਕਰੀਬਨ 66 ਦੇ ਕਰੀਬ ਜਿਹੜੇ ਟੈਸਟ ਹੋ ਚੁੱਕੇ ਨੇ, ਹੁਣ ਤੱਕ ਸਟਾਫ ਸਾਰਾ ਰੱਖ ਦਿੱਤਾ ਗਿਆ। ਬਹੁਤ ਸਸਤੇ ਰੇਟਾਂ 'ਤੇ ਹੈ, ਤੁਸੀਂ ਕੰਪੇਅਰ ਕਰੋਗੇ ਮਾਰਕੀਟ ਨਾਲ ਰੇਟ ਲਿਸਟ ਲੱਗੀ ਹੋਈ ਹੈ, ਅਤੇ ਅਸੀਂ 10-11% 'ਤੇ ਸਾਰਾ ਕੰਮ ਕਰ ਰਹੇ ਹਾਂ। ਈ ਸੀ ਜੀ ਬਾਹਰ 150-200-250 ਰੁਪਏ 'ਚ ਹੁੰਦੀ ਹੈ, ਇੱਥੇ ਤੁਹਾਨੂੰ 20 ਰੁਪਏ ਸਾਰੀ ਈ ਸੀ ਜੀ ਹੋ ਰਹੀ ਹੈ। ਕੁਛ ਟੈਸਟ ਜਿਹੜੇ ਅਸੀਂ ਬਿਲਕੁਲ ਫ੍ਰੀ ਰੱਖੇ ਹੋਏ ਨੇ, ਬਾਕੀ ਜਿਹੜੇ ਟੈਸਟ ਹੈ ਕੋਈ 5 ਰੁਪਏ, ਕੋਈ 10 ਰੁਪਏ, ਕੋਈ 20 ਰੁਪਏ, ਕੋਈ 30 ਰੁਪਏ, ਜਿਹੜਾ ਸਾਡਾ ਇੱਕ ਪੈਕੇਜ ਬਣਿਆ ਹੋਇਆ ਪੂਰਾ, ਉਹ 320 ਰੁਪਏ ਦੇ ਵਿੱਚ ਸਾਡੇ 16-17 ਉਹ ਟੈਸਟ ਆ ਜਾਂਦੇ ਨੇ ਸਾਡੇ, ਸੋ ਉਹ ਪੈਕੇਜ ਜਿਹੜਾ ਦੇ ਰਹੇ, ਜਿਹੜਾ ਕਿ ਮਾਰਕੀਟ ਵਿੱਚ 3,500 ਰੁਪਏ। ਸੋ ਇਸ ਤਰੀਕੇ ਨਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿੰਨਾ ਵੀ ਪੈਸਾ ਅਸੀਂ ਜਿੱਦਾਂ ਗੁਰਦੁਆਰਿਆਂ ਵਿੱਚ ਲੈਬੋਰਟਰੀਜ਼ ਖੋਲ੍ਹ ਦਿੰਦੀਆਂ, ਧਰਮਸ਼ਾਲਾ 'ਚ ਖੋਲ੍ਹ ਦਿੰਦੇ ਹਾਂ, ਮੰਦਰਾਂ 'ਚ ਖੋਲ੍ਹ ਦਿੰਦੇ ਹਾਂ, ਉਹਦਾ ਇਹ ਫਾਇਦਾ ਹੁੰਦਾ ਕਿ ਸਾਡਾ ਕਿਰਾਇਆ ਬਚ ਜਾਂਦਾ, ਬਿਜਲੀ ਦਾ ਬਿੱਲ ਬਚ ਜਾਂਦਾ, ਉਹ ਜਿਹੜੇ ਪੈਸੇ ਸਾਡੀ ਸੇਵਿੰਗ ਹੁੰਦੀ ਹੈ ਉਹਦੇ ਨਾਲ ਅਸੀਂ ਉਨੇ ਰੇਟ ਹੋਰ ਘਟਾ ਦਿੰਦੇ ਹਾਂ ਕਿ ਤਾਂ ਜੋ ਇਹ ਜਿਹੜਾ ਪੈਸਾ ਅਸੀਂ ਬਚਾ ਰਹੇ ਹਾਂ, ਸੋ ਇਹ ਸਾਡਾ ਜਿਹੜਾ ਕੋਈ ਵੀ ਪੇਸ਼ੈਂਟ ਹੈ ਜਿਹੜਾ ਕਿ ਨਹੀਂ ਖਰਚ ਸਕਦਾ, ਸੋ ਉਹਦੇ ਜ਼ਰੂਰ। ਡਾਕਟਰ ਸਾਹਿਬ, ਹੋਰ ਕਿੰਨੀਆਂ ਲੈਬੋਰਟਰੀਆਂ ਜਿਹੜੀਆਂ ਖੋਲ੍ਹੀਆਂ ਜਾਣਗੀਆਂ? ਪਹਿਲਾਂ 50 ਸੀਗਾ ਟੀਚਾ, ਹੁਣ ਸਾਡੀਆਂ 60 ਦੇ ਕਰੀਬ ਹੋ ਗਈਆਂ ਨੇ। 10 ਲੈਬੋਰਟਰੀਆਂ ਸਾਡੀਆਂ ਜਿਹੜੀਆਂ ਇਹਨਾਂ ਦਿਨਾਂ ਵਿੱਚ ਹੁਣ ਖੁੱਲ੍ਹ ਜਾਣੀਆਂ ਹੈਗੀਆਂ ਨੇ। ਜਿੱਦਾਂ ਅੱਜ ਹੁਣ ਅਸੀਂ ਇੱਥੇ ਪਹਿਲਾਂ ਕਾਲਗੜ੍ਹ, ਸ਼੍ਰੀ ਕਾਲਗੜ੍ਹ ਹੋ ਗਈ ਹੈ, ਇਸ ਤੋਂ ਬਾਅਦ ਗੜਸ਼ੰਕਰ ਜਾ ਰਹੇ, ਫਿਰ ਇੱਕ ਅੱਜ ਗੜਸ਼ੰਕਰ ਖੁੱਲ੍ਹ ਜਾਏਗੀ, ਮਾਲਪੁਰ ਪਹਿਲਾਂ ਚੱਲ ਰਹੀ ਹੈ, ਹੁਸ਼ਿਆਰਪੁਰ ਚੱਲ ਰਹੀ ਹੈ, ਟਾਂਡੇ ਖੁੱਲ੍ਹਣ ਜਾ ਰਹੀ ਹੈ, ਸੋ ਰਾਮਪੁਰ ਖੇੜੇ ਖੁੱਲ੍ਹਣ ਜਾ ਰਹੀ ਹੈ। ਇਸ ਤਰੀਕੇ ਨਾਲ ਸਾਡੇ ਆਉਣ ਵਾਲੇ 10 ਦਿਨਾਂ ਦੇ ਵਿੱਚ 10-12 ਲੈਬੋਰਟਰੀ ਜਿਹੜੀਆਂ ਹੋਰ ਖੁੱਲ੍ਹ ਰਹੀਆਂ ਨੇ। 31 ਦਸੰਬਰ ਤੱਕ ਸਾਡਾ ਟੀਚਾ ਕਿ ਅਸੀਂ ਜਿਹੜੀ 100 ਲੈਬੋਰਟਰੀ ਅਸੀਂ ਖੁੱਲ੍ਹੀਆਂ ਕਰਨਾ। ਜਿੱਦਾਂ ਲੈਬੋਰਟਰੀਜ਼ ਪੂਰੀਆਂ ਹੋ ਜਾਂਦੀਆਂ, ਫਿਰ ਅਗਲਾ ਸਾਡਾ ਸਟੈਪ ਜਿਹੜਾ ਪਹਿਲਾਂ ਵੀ ਦੱਸਿਆ ਸੀ ਮੈਂ ਕਿ ਫਿਰ ਉਹ ਸਾਡੇ ਮੈਡੀਕਲ ਸਟੋਰ ਜਿਹੜੇ ਆ ਉਹ ਖੁੱਲ੍ਹਣੇ ਨੇ, ਜਿੱਥੇ ਸਾਡੀਆਂ ਲੈਬੋਰਟਰੀ ਖੁੱਲ੍ਹੀਆਂ ਨੇ, ਉਸੇ ਤਰ੍ਹਾਂ ਸਸਤੀਆਂ ਦਵਾਈਆਂ ਜਿਹੜੀਆਂ ਉਹੀ 10-12% ਵੈਲਿਊ ਦੇ ਉੱਤੇ, ਸੋ ਉਹ ਅਸੀਂ ਦਵਾਈਆਂ ਵੀ ਜਿਹੜੀਆਂ ਸਾਰਿਆਂ ਨੂੰ ਪ੍ਰੋਵਾਈਡ ਕਰਾਂਗੇ। ਸਰ, ਇਹਦੀ ਕੋਈ ਗਿਣਤੀ ਹੈ ਕਿ ਤੁਸੀਂ ਮੈਕਸੀਮਮ ਕਿ ਜਿਹੜੀ ਆ ਕੀ ਮੈਪ ਲੈ ਕੇ ਚੱਲੇ ਕਿ ਪੰਜਾਬ ਦੇ ਵਿੱਚ ਤੁਸੀਂ ਗਿਣਤੀ ਦੇ ਹਿਸਾਬ ਨਾਲ ਖੋਲੂਗੇ ਜਾਂ ਜਿੱਥੇ ਜ਼ਰੂਰਤ ਹੋਵੇ? ਨਹੀਂ, ਦੇਖੋ ਪਹਿਲਾਂ 50 ਲਈਆਂ ਸੀ, 50 ਖੁੱਲ੍ਹ ਚੁੱਕੀਆਂ, ਲੇਕਿਨ ਅਜੇ ਵੀ ਸਾਡੀ ਜਿਹੜੀ ਨਾ ਪੂਰਾ ਕਵਰ ਨਹੀਂ ਕਰ ਸਕਦਾ। ਫਿਰ ਅਸੀਂ ਉਹਨੂੰ ਕਵਰ ਕੀਤਾ, ਹੁਣ ਤਕਰੀਬਨ ਸਾਡਾ ਪੰਜਾਬ ਦਾ ਸਾਰਾ ਸਰ ਗਿਆ, ਇਹ ਤੋਂ ਬਾਅਦ ਹਰਿਆਣਾ ਸ਼ੁਰੂ ਕੀਤਾ ਹੋਇਆ, ਰਾਜਸਥਾਨ ਦਾ ਕੁਛ ਹਿੱਸਾ ਅਸੀਂ ਆਲਰੇਡੀ ਲਗਾ ਚੁੱਕੇ ਹਾਂ, ਹਿਮਾਚਲ 'ਚ ਲੱਗ ਰਹੀਆਂ ਨੇ, ਹੁਣ ਸਾਡੀ ਜੰਮੂ ਖੁੱਲ੍ਹਣ ਜਾ ਰਹੀ ਹੈ, ਕਸ਼ਮੀਰ ਖੁੱਲ੍ਹਣ ਜਾ ਰਹੀ ਹੈ, ਪਠਾਨਕੋਟ ਖੁੱਲ੍ਹਣ ਜਾ ਰਹੀ ਹੈ।